زوري ما زمانا بسم الله الرحمن الرحيم اللهم كل وليك الحجة ابن الحسن صلواتك عليه وعلى آله في هذه الساعة وفي كل ساعة من ساعات الليل والنهار وليا وحافظا وقائدا وناصرا ودليلا حتى تسكنه وارزقته ومتمتعه فيها طويلا يا رب محمد وآل محمد صلى على محمد وآل محمد وأجل فرج آل محمد الطيبين الطاهرين المعصومين صلوات سارے حضرات مل کے اونچے آواز پر پڑھو جی صلی اللہ محمد وآل محمد نعرہ تکبیر اللہ اکبر نعرہ رسالت نعرہ حیدری ول نعرہ حیدری حسینیت حسینیت یزیدیت آل محمد دشمن تلانت سارے حضرات مل کے اونچی آواز نال صلوات پڑھو اللہم صلی علی محمد و آل محمد سب تو پہلے پورے شعبان دے مہینے دی مبارک پیش کرتا ہر مومن ہر آزادار اور دعا ہے مالک کائنات پانیان دی پر خلوص محنت اپنی بارگاہ چ منظور و مقبول فرما ہر موالی دا اس مقدس بارگاہ چ ٹھہرا ہے ماں حسین دی قدم قدم تے اجر عظیم عطا فرما کوئی دیر نہیں میں اپنی نوکری دا آغاز کرن لگا تعارف میرا کے تسی سن بیٹھے دو لائنہ دو شعر دیاں لائنہ پڑھ کے اس تو بعد جڑے بندے اس پاسے بیٹھے ہیں میرے واجب الاحترام ان سارے زیرک لوگ ہیں شعر پڑھن تو بعد اگر تمہیں لگے بھی اسی اس بندے دے آنکھیں لگ جاوی ہے تو میرے آنکھیں لگ جاوی ہے تو جی اگر تمہیں لگے بھی نہیں لگنا تو پھر تھوڑی مرضی دی بات سے موسیٰ سے جا کے کہہ دو جائے نہ طور پر صرف دو لائنہ میرا وظیفہ سمجھو ورد سمجھو جشن ہوئے مجلس ہوئے میں عرض کر دوں نہ موسیٰ سے جا کے کہہ دو جائے نہ طور پر موسیٰ سے جا کے کہہ دو جائے نہ طور پر ملنا اگر خدا سے ہے تو کربلا چلے کیا بات ہے یار تھوڑی سبحان اللہ میں بسم اللہ کر تے ہن میں آج دی رات دا صدقہ ہاتھ بن کے گزارش کر سا بے اینڈ ہو کے کھلونا بڑا اوکھا ہی نہیں مہربانی کر کے تھوڑا تھوڑا ایتھے آ جاؤ سامنے یا مڑا کو تو ممبر اینج کر لینے ہیں مہربانی کرو میں آج دی رات دا واسطہ دیتا تھوں سارے نو سارے بھی راہ ہو میرے میرے تو بڑے ہو بڑی مہربانی ہے تھوڑی شفقت ہے تھوڑی بسم اللہ کریں میں بسم اللہ کریں تھوڑی زندگی دراز ہو خیر ہاں بڑا عجیب جہاں محسوس ہوتا پہ جی اب بندہ کھلوتا ہے انجے تو انجے بڑا جہان زہد کے گھر میں یہ زہد خوب آیا ہے ساری زندگی دراز ہوئے ویکھ ہونا سامنے آیا بولیں دے پہو جہان زہد کے گھر میں یہ زہد خوب آیا ہے میں نے سوچا چلو یہ تھے ہونا ہے جہان زہد کے گھر میں یہ زہد خوب آیا ہے توجہ ہے نیاز حسین جہان زہد کے گھر میں یہ زہد خوب آیا ہے اور خدا بھی جس کا طالب ہے وہی مطلوب آیا ہے تھوڑی زندگی دراز ہوئے شاعر مزاج لوگ بیٹھے ہو بلکہ شاعر بیٹھے ہو اس ربائی دے وچ ایک گیرہ لائی گئی گیرہ سمجھیں دیو نا جی جنہاں دا شاعری نال تعلق ہے اور ویکھنا کتنی خوبصورتی نال گیرہ لائی گئی جہان زہد کے گھر میں یہ زہد خوب آیا ہے خدا بھی جس کا طالب ہے وہی مطلوب آیا ہے اور دکھا قاسم کا جلوہ تو امام دوم یہ بولے بہارو پھول برساؤ میرا محبوب آیا کیا بات ہے یار تھوڑی میں بسم اللہ کرنا زندہ و سلامت رو بس دے یا علی یا علی زندگی دراز میں تھوڑی ایک سل ایک سلوات بڑھو اوچے آواز تکلیف نہ سمجھو پھر بھی اوچے آواز نہ سلوات فیصلہ جو بھی کریں اس میں الٹ پھیر نہ ہو دو ربائیاں موقع دی مناسبت نال پڑھ کے اور میرا دل چند ہے شہنشاہ علی بادشاہ دی شان چار لینا جناب نے گوش گزار کر
فیصلہ جو بھی کریں اس میں الٹ پھیر نہ ہو, اور وہ علی ہوتا ہے جو پل کے لیے زیر نہ ہو. کیا بات ہے یار, تھوڑی شاعر بندے بیٹھے ہو, انصاف کرے سو. فیصلہ جو بھی کریں اس میں الٹ پھیر نہ ہو, وہ علی ہوتا ہے جو پل کے لیے زیر نہ ہو. اور اتنا بے چین تھا وہ اس کی زیارت کے لیے گھر کی دیوار گرا دی کہ کہیں دیر نہ ہو. کیا بات ہے یار, تھوڑی سونا بلندے بیٹھے ہو ماشاء اللہ. تھوڑی زندگی دراز ہو, سلوات اچھی آواز میں. اجازت ہے جناب, ڈیوٹی شروع کریے. ماہ شعبان کی ان نیک ساعتوں میں سلطان انبیاء کا بھی سلطان آ گیا, اور سجا ہوا ہے آج کا یہ جشن اس لیے عصمت بھری آغوش میں قرآن آ گیا. باپ اپنا ویر سمجھ کے, چھوٹا برا سمجھ کے تھوڑی تھوڑی میری حوصلہ دہی کریں دیا سو انشاءاللہ لطف حاصل. درود شریف اونچی آواز میں پڑھ سوچے. شیطان لئیں رجیم, بسم اللہ الرحمن الرحیم. بولن سلام خلق کل شے فقدر تقدیر بلند صلوات. السلام و سلام علی ابھی آدم بین الماء والتین ودبر تدبیر نظم کائنات خالق ذات اونچے آواز نال صلوات. وما ارسلناك الا شاهدا ومبشرا وبشيرا ونذيرا وداعيا الى الله باذنه سراجا منيرا بلند آواز لال صلوات. جڈ شبان دے حوالے نال ایک روبائی جناب دے گوش گزار کرنا. خطبے دے بعد عبادت سرے کی زبان دی روبائی. جڈ بابر کت چن آیا جبریل کے تائے لانے اجے سارے عرش سجا زندگی دراز ہوئے بانے والے ہو. اج سارے عرش سجا دو پیاں دی ترے شعبان تائی توجہ کرے سو. اج سارے عرش سجا د
ਕੁਦਰਤ ਦਾ ਫਰਮਾਨੇ ਉਸ ਅਰਿਸ਼ ਤੂੰ ਫਰਿਸ਼ ਤੇ ਬਣਨਾ ਏ ਜਿੰਦਾ ਬਾਬਾ ਚੰਨ ਇਮਰਾਨ ਤੁਹਾਡੀ ਜ਼ਿੰਦਗੀ ਦਾ ਰਾਜ਼ ਹੋਵੇ, ਜ਼ਿੰਦਾ ਸਲਾਮਤ ਰਹੋ, ਏਡੇ ਸ਼ਨ ਨਸੀਬ ਹੋਵੇ। ਇੱਕ ਸਲਵਾਤ ਉੱਚੇ ਹੋਵੇ, ਅਲੀ ਖੁਦਾ ਪੇ ਜਬ ਆਪਣਾ ਧਿਆਨ ਦਿੱਤਾ ਹੈ, ਤਵਜ ਹੈ ਨਿਆਜ਼ ਹੁਸੈਨ। ਮੇਰਾ ਦਿਲ ਹੈ ਕਿ ਮੈਂ ਕਸੀਦਿਆਂ ਦਾ ਜਸ਼ਨ ਜਿਹੜਾ ਹੈ ਉਹ ਰਜਬ ਤੋਂ ਸ਼ੁਰੂ ਕਰਾਂ। ਤੁਹਾਡਾ ਇਹ ਪ੍ਰੋਗਰਾਮ ਅਲੀ ਅਲੀ ਖੁਦਾ ਪੇ ਜਬ ਆਪਣਾ ਧਿਆਨ ਦਿੱਤਾ ਹੈ, ਟਾਫੀਆਂ ਵੀ ਖਾਂਦੇ ਰਹੇ ਤੇ ਮੇਰੇ ਕੋਲੋਂ ਜਸ਼ਨ ਵੀ ਸੁਣਦੇ ਰਹੇ। ਅਲੀ ਖੁਦਾ ਪੇ ਭਾਈ ਜਾਨ, ਜਬ ਆਪਣਾ ਧਿਆਨ ਦੇਤਾ ਹੈ ਤੋ ਉਸਕੋ ਜਿਸਮ ਕੇ ਬਦਲੇ ਮੇਂ ਜਾਨ ਦੇਤਾ ਹੈ। ਤੁਹਾਡੀ ਜ਼ਿੰਦਗੀ ਦਾ ਰਾਜ਼ ਹੋਵੇ ਤੋ ਉਸਕੋ ਜਿਸਮ ਕੇ ਬਦਲੇ ਮੇਂ ਜਾਨ ਦੇਤਾ ਹੈ। ਔਰ ਅਲੀ ਕਾ ਜ਼ਿਕਰ ਨਾ ਹੋ ਤੋ ਜਹਾਨ ਬਹਿਰਾ ਹੋ, ਅਲੀ ਅਲੀ ਕੇ ਲਈ ਹੀ ਤੋ ਕਾਮ ਦੇਤਾ ਹੈ। ਤੁਹਾਡੀ ਜ਼ਿੰਦਗੀ ਦਾ ਰਾਜ਼ ਹੋਵੇ ਯਾਰ, ਔਖੀ ਗੱਲ ਤੇ ਸਾਰੇ ਬੋਲ ਪਏ ਹੋ। ਅਲੀ ਅਲੀ ਕੇ ਲਈ ਹੀ ਤੋ ਕਾਮ ਦੇਤਾ ਹੈ। ਔਰ ਕਹਾ ਕਿਸੀ ਨੇ ਕਿ ਸ਼ਹਿਬਾਜ਼ ਬਣ ਗਏ ਕੈਸੇ, ਕਹਾ ਸਖੀ ਨੇ ਅਲੀ ਹੀ ਉਡਾਨ ਦਿੱਤਾ ਹੈ। ਕੀ ਬਾਤ ਹੈ ਤੁਹਾਡੀ, ਇੱਕ ਸਲਵਾਤ ਬੜਾ ਉੱਚੇ ਆਵਾਜ਼ ਨਾਲ। ਨਿਗਾਹੇ ਸ਼ੌਕ ਨੇ ਤੇਰਾ ਰਜਬ ਕੀ ਸ਼ਬ ਦੇਖਾ, ਨਿਗਾਹੇ ਸ਼ੌਕ ਨੇ ਤੇਰਾ ਰਜਬ ਕੀ ਸ਼ਬ ਦੇਖਾ, ਖੁਦਾ ਕਾ ਘਰ ਕਿਸੀ ਮਸਤੂਰ ਕੇ ਤਵਾਫ ਮੇਂ ਥਾ। ਕਿਆ ਬਾਤ ਹੈ ਤੁਹਾਡੀ, ਖੁਦਾ ਕਾ ਘਰ ਕਿਸੀ ਮਸਤੂਰ ਕੇ ਤਵਾਫ ਮੇਂ ਥਾ, ਖੁਦਾ ਕਾ ਘਰ ਕਿਸੀ ਮਸਤੂਰ ਕੇ ਤਵਾਫ ਮੇਂ ਥਾ, ਔਰ ਦਰਾੜ ਤੱਕ ਹੀ ਨਾ ਰੁਕਤਾ ਯੇ ਮੌਜਜ਼ਾ ਲੋਗੋ, ਅਭੀ ਤੋ ਸ਼ੁਕਰ ਕਰੋ ਕਿ ਅਲੀ ਖਿਲਾਫ ਮੇਂ ਥਾ। ਕਿਆ ਬਾਤ ਹੈ ਯਾਰ, ਤੁਹਾਡੀ ਸਮਝਦਾਰ ਬੰਦੇ ਬੈਠੇ ਹੋ। ਪ੍ਰੋਗਰਾਮ ਹੈ ਜਨਾਬ, ਕਸੀਦਾ ਜਨਾਬ ਦੇ ਗੋਸ਼ ਗੁਜ਼ਾਰ ਕਰਨ, ਇੱਕ ਕਸੀਦੇ ਵਾਲੀ ਸਲਵਾਤ ਪੜੋ, ਮੈਂ ਕਸੀਦਾ ਸ਼ੁਰੂ ਕਰ। ਮਾਸੂਮੀਨ ਦਾ ਫਰਮਾਨ ਹੈ ਕਿ ਸਾਡੇ ਮੰਨਣ ਵਾਲਾ ਅਨਪੜ੍ਹ ਹੋ ਸਕਦਾ ਪਰ ਜਹਿਲ ਨਹੀਂ ਹੋ ਸਕਦਾ। ਕਜ਼ੀਮੀ ਆਜ਼ਾਦਾਰ ਹੋ, ਬਹੁਤ ਪੁਰਾਣੇ ਆਜ਼ਾਦਾਰ ਹੋ, ਸ਼ਾਇਰ ਮਿਜ਼ਾਜ ਲੋਕ ਹੋ ਔਰ ਖੁਦ ਸ਼ਾਇਰ ਹੋ, ਸ਼ਾਇਰੀ ਦੇ ਰੱਬ ਨੂੰ ਸਮਝਦੇ ਹੋ, ਬਹੁਤ ਹੀ ਖੂਬਸੂਰਤ ਕਸੀਦਾ ਉਰਦੂ ਜ਼ਬਾਨ ਦਾ ਜਨਾਬ ਦੇ ਹਵਾਲੇ ਕਰ ਪੜਾ ਜੀ ਕਸੀਦਾ। ਬੁੱਤੋਂ ਕਾ ਸਰ, ਬੁੱਤੋਂ ਕਾ ਸਰ ਝੁਕਾਇਆ ਹੈ, ਮੈਂ ਗਵਾਣਿਆਂ ਦਾ ਪਤਾ ਹੈ ਵੀ ਕੇ ਸੁਣਦੇ, ਮੈਂ ਤੁਹਾਡੇ ਮਿਜ਼ਾਜ ਦੇ ਮੁਤਾਬਿਕ ਕਸੀਦਾ ਸ਼ੁਰੂ ਕੀਤਾ। ਬੁੱਤੋਂ ਕਾ ਸਰ ਝੁਕਾਇਆ ਹੈ, ਅਲੀ ਨੇ ਬੁੱਤੋਂ ਕਾ ਸਰ ਝੁਕਾਇਆ ਹੈ, ਅਲੀ ਨੇ ਬੁੱਤੋਂ ਕਾ ਸਰ ਝੁਕਾਇਆ ਹੈ, ਅਲੀ ਨੇ ਖੁਦਾ ਖੁਦ ਮੈਂ ਦਿਖਾਇਆ ਹੈ, ਅਲੀ ਨੇ। ਕਿਆ ਬਾਤ ਹੈ ਯਾਰ ਤੁਹਾਡੀ, ਮੈਂ ਬਿਸਮਿਲ੍ਲਾ ਕਰਾਂ, ਤੁਹਾਡੀ ਜ਼ਿੰਦਗੀ ਦਰਾਜ਼ ਹੋਵੇ। ਤੁਹਾਡੇ ਤੋਂ ਚੰਗਾ ਅੱਲਾ ਦੀ ਕਸਮ ਹੈ ਹੀ ਕੋਈ ਨਾ, ਜਿਹੜੇ ਇਤਨੇ ਕੜੀਆਂ ਚ ਬੋਲੇਂਦੇ ਬੈਠੇ ਹੋ। ਤੁਹਾਡੀ ਜ਼ਿੰਦਗੀ ਦਾ ਰਾਜ਼ ਹੋਵੇ, ਬੁੱਤੋਂ ਕਾ ਸਰ ਝੁਕਾਇਆ ਹੈ ਅਲੀ ਨੇ, ਖੁਦਾ ਖੁਦ ਮੈਂ ਦਿਖਾਇਆ ਹੈ ਅਲੀ ਨੇ, ਖੁਦਾ ਖੁਦ ਮੈਂ ਦਿਖਾਇਆ ਹੈ ਅਲੀ ਨੇ। ਨਿਆਜ਼ ਹੁਸੈਨ ਕਾਫੀਏ ਤੇ ਗੌਰ ਕਰਨਾ ਹੈ,
ਤੁਹਾਡੀ ਜ਼ਿੰਦਗੀ ਦਾ ਰਾਜ਼ ਹੋਵੇ। ਹੁਣ ਬਾਰੇ ਸ਼ਾਲ ਧਿਆਨ ਨਹੀਂ ਕਰਨਾ, ਅਗਲੇ ਸ਼ੇਰ ਦੇ ਵਿੱਚ ਮੁਨਕਰ ਅਲੀ ਦੇ ਨਾਲ ਇੱਕ ਗੱਲ ਕਰਨਾ ਚਾਹਨਾ, ਤਾਂ ਉਹ ਮੇਰੇ ਪਾਸੇ ਕਰਨੀ ਹੈ। ਤੂੰ ਮੁਨਕਰ ਹੈ ਸ਼ਰਮ ਸੇ ਹਜ ਬੜਾ ਕਰ, ਤੂੰ ਮੁਨਕਰ ਹੈ ਸ਼ਰਮ ਸੇ ਹਜ ਬੜਾ ਕਰ, ਖੁਦਾ ਕਾ ਘਰ ਬਸਾਇਆ ਜ਼ਿੰਦਗੀ ਦਾ ਰਾਜ਼। ਜ਼ਿੰਦਗੀ ਦਾ ਰਾਜ਼ ਹੋਵੇ। ਖੁਦਾ ਕਾ ਘਰ ਬਸਾਇਆ ਹੈ ਅਲੀ ਨੇ, ਬੁੱਤੋਂ ਕਾ ਸਰ ਝੁਕਾਇਆ ਹੈ ਅਲੀ ਨੇ, ਖੁਦਾ ਖੁਦ ਮੈਂ ਦਿਖਾਇਆ ਹੈ ਅਲੀ ਨੇ। ਸ਼ੇਰ ਦੀ ਵਜ਼ਾਹਤ ਕਰਾਂ, ਸ਼ੇਰ ਦਾ ਮਕਸਦ ਨਰਾਸੀ, ਲੁਤਫ ਨਰਾਸੀ, ਮੇਰਾ ਦਿਲ ਹੈ ਮੈਂ ਸ਼ੇਰ ਪੜਾ, ਤੁਸੀਂ ਆਪ ਸਮਝੋ ਤੇ ਦਾਦ ਦਿਓ। ਤੁਹਾਡੀ ਜ਼ਿੰਦਗੀ ਦਾ ਰਾਜ਼ ਹੋਵੇ। ਸ਼ੇਰ ਜਨਾਬ ਦੇ ਗੋਸ਼ ਗੁਜ਼ਾਰ ਕਰਨਾ ਚਾਹੁੰਦਾ। ਲਰਜ਼ਤੀ ਹੈ ਯੇ ਕਾਬੇ ਕੀ ਦੀਵਾਰੇ, ਲਰਜ਼ਤੀ ਹੈ ਯੇ ਕਾਬੇ ਕੀ ਹਟਾਇਆ ਹੈ ਅਲੀ ਨੇ। ਜ਼ਿੰਦਾ ਸਲਾਮਤ ਰਹੋ। ਕੜੀਆਂ ਵੀ ਰੁਕ ਗਈਆਂ ਬਾਬਾ ਜੀ, ਤੁਹਾਡੀ ਜ਼ਿੰਦਗੀ ਦਾ ਰਾਜ਼ ਹੋਵੇ। ਜ਼ਰਾ ਪਰਦਾ ਹਟਾਇਆ ਹੈ ਅਲੀ ਨੇ, ਖੁਦਾ ਖੁਦ ਮੈਂ ਦਿਖਾਇਆ ਹੈ ਅਲੀ ਨੇ, ਬੁੱਤੋਂ ਕਾ ਸਰ ਝੁਕਾਇਆ ਹੈ ਅਲੀ ਨੇ, ਖੁਦਾ ਖੁਦ ਮੈਂ ਦਿਖਾਇਆ ਹੈ ਅਲੀ ਨੇ, ਜ਼ਰਾ ਪਰਦਾ ਹਟਾਇਆ ਹੈ ਅਲੀ ਨੇ। ਜਿਹੜਾ ਸ਼ੇਰ ਮੈਂ ਹੁਣ ਦੇ ਜਨਾਬ ਦੇ ਗੋਸ਼ ਗੁਜ਼ਾਰ ਕਰਨਾ, ਇਹ ਸਰਕਾਰ ਦੀ ਆਮਦ ਦੇ ਹਵਾਲੇ ਨਾਲ ਨੇ, ਠੀਕ ਹੈ। ਇਹ ਹੋਰ ਜਗ੍ਹਾ ਦਾ ਸ਼ੇਰ ਹੈ, ਲੇਕਿਨ ਅਗਰ ਇਹ ਵੀ ਦੱਸ ਦੇਵਾਂ, ਤਸਰੀਹ ਕਰ ਦੇਵਾਂ, ਤੌਜੀਹ ਕਰ ਦੇਵਾਂ, ਸ਼ੇਰ ਦਾ ਲੁਤਫ ਨਾਰਾਜ਼ ਸੀ। ਮੇਰਾ ਦਿਲ ਹੈ ਮੈਂ ਜਿਤਨੀ ਦੇਰ ਪੜਾਂ ਗੱਲਾਂ ਨਾ ਕਰਾਂ, ਕਸੀਦੇ ਸੁਣਾਵਾਂ ਜਨਾਬ ਨੂੰ। ਤਵਜੋ ਨਿਆਜ਼ ਹੁਸੈਨ, ਬਹੁਤ ਹੀ ਖੂਬਸੂਰਤ ਸ਼ੇਰ, ਔਰ ਇਨਸ਼ਾਅੱਲਾ ਜਿਤਨੇ ਹੀ ਬੈਠੇ ਸਾਰੇ ਬੁੱਲੇ ਸੋ। ਤੁਹਾਡੀ ਜ਼ਿੰਦਗੀ ਦਰਾਜ਼ ਹੋਵੇ। ਹਿਜਾਬੇ ਕਿਬਰੀਆ ਦੁਲਹਨ ਬਨੇਗੀ, ਹਿਜਾਬੇ ਕਿਬਰੀਆ ਸਿਹਰਾ ਸਜਾਇਆ ਹੈ ਅਲੀ ਨੇ। ਤੁਹਾਡੀ ਜ਼ਿੰਦਗੀ ਦਾ ਰਾਜ਼ ਹੋਵੇ। ਹਮੇਸ਼ਾ ਵਸਦੇ ਰਹੋ, ਜ਼ਿੰਦਾ ਸਲਾਮਤ ਰਹੋ, ਇਹ ਜਸ਼ਨ ਨਸੀਬ ਹੋ। ਮੈਨੇ ਇੱਕ ਸਲਵਾਤ ਪੁੱਛਿਆ ਹੋ, ਚਾਰ ਸ਼ਾਬਾਨ ਸਰਕਾਰੇ ਵਫਾ ਦੀ ਜ਼ਾਹਿਰੀ ਤੌਰ ਤੇ ਦੁਨੀਆ ਤੇ ਆਮਦ ਬਾਈ ਜਾਨ, ਵੈਸੇ ਤਾਂ ਇਹ ਆਦਮ ਤੋਂ ਹੀ ਪਹਿਲੇ ਦੇ ਜ਼ਾਹਿਰੀ ਤੌਰ ਤੇ ਦੁਨੀਆ ਤੇ ਆਏ। ਜਨਾਬ ਉਮਲ ਬਨੀਨ ਨੇ ਪੁੱਤਰ ਨੂੰ ਹੱਥਾਂ ਤੇ ਚਾਇਆ, ਚਿਹਰੇ ਦੇ ਪਾਸੇ ਵੇਖ ਕੇ ਮੇਰੀ ਸਹਿਣ ਫਰਮਾਉਂਦੀ ਹੈ, ਚਿਹਰੇ ਸਹੀ ਲੱਗਦਾ ਹੈ ਮੇਰਾ ਰਾਜ ਦੁਲਾਰਾ, ਮੈਦਾਨ ਮੇ ਉਤਰੇ ਗਰ ਤੋ ਕਰਾਰ ਬਨੇਗਾ, ਔਰ ਤੁਮ ਗੌਰ ਸੇ ਦੇਖੋ ਮੇਰੇ ਅੱਬਾਸ ਕੀ ਜਾਨੇ ਬਾਜ਼ੂ ਯੇ ਬਤਾਤੇ ਹੈ ਅਲਮਦਾਰ ਬਨੇਗਾ। ਤੁਹਾਡੀ ਜ਼ਿੰਦਗੀ ਦਰਾਜ਼ ਹੋਵੇ। ਹਮੇਸ਼ਾ ਵਸਦੇ ਰਹੋ, ਜ਼ਿੰਦਾ ਸਲਾਮਤ ਰਹੋ। ਜਬ ਹਵਾਓਂ ਮੇ ਨਮੀ ਮਹਿਸੂਸ ਕੀ ਅੱਬਾਸ ਨੇ, ਜਬ ਹਵਾਓਂ ਮੇ ਨਮੀ ਮਹਿਸੂਸ ਕੀ ਅੱਬਾਸ ਨੇ, ਇਹਤਿਆਤਨ ਸਾਂਸ ਆਪਣੀ ਰੋਕ ਲਈ ਅੱਬਾਸ ਨੇ, ਇਹਤਿਆਤਨ ਸਾਂਸ ਆਪਣੀ ਰੋਕ ਲਈ ਅੱਬਾਸ ਨੇ, ਔਰ ਮੌਜੇ ਕੌਸਰ ਸਰ ਉਠਾ ਕੇ ਦੇਖਤੀ ਹੀ ਰਹਿ ਗਈ, ਇਤਨੀ ਉਚਾਈ ਪੇ ਰੱਖ ਦੀ ਤਿਸ਼ਨਗੀ ਅੱਬਾਸ ਨੇ। ਕਿਆ ਬਾਤ ਹੈ ਤੁਹਾਡੀ, ਜ਼ਿੰਦਾ ਸਲਾਮਤ ਰਹੋ। ਚਾਰ ਸ਼ਬਾਨ ਦੇ ਹਵਾਲੇ ਨਾਲ ਪੰਜਾਬੀ ਜ਼ਬਾਨ ਦਾ ਕਸੀਦਾ।
جناب دے گوش گزار کرن دے. اور اہل علم حضرات نو دعوت دے رہے ہیں قصیدہ پنجابی زبان دا, دعوت اہل علم حضرات نو. ایک سلوات بڑا اونچی آواز میں اج پوری ہوئی, چار شبان ذہن وچ رکھ سو, اج اج پوری ہوئی زہرا دی دعا, اج پوری ہوئی زہرا دی دعا, جگ تے عباس آ گئے. اج پوری ہوئی تھوڑی دیر کی طرح آ جائے یالی یالی. ہوں بڑی جلدی دے نال خاص خاص خبروں کا خلاصہ, اج پوری ہوئی زہرا دی دعا, سے آ گئے. اج پوری ہوئی زہرا دی دعا, جگتے ابا سے آ گئے. شروع ہونے لگی, شروع ہونے لگی اج تو وفا, جگتے ابا سا گئے. تھوڑی زندگی دراز ہوئے زندہ سلامت رہو. مینو اتنی امید نہ آئی ٹافی میرے آلی سٹو چاہ میں بھی کھلوتا. تھوڑی خیر ہوئے میں بسم اللہ کرا. اج پوری ہوئی زہرا دی دعا, جگتے عباس آ گئے. ریپیٹیشن ردیف ہے بار بار آسی, لیکن ویکھنا ہے کتنی خوبصورتی دے نال آندا ہے. اے چنگا کام کیتا تو تیری زندگی دراز ہوئے. زہرا دی دعا, جگتے عباس آ گئے. شروع ہون لگی اج تو وفا, جگتے عباس آ گئے. چار شبان آئی سرکار دا ظاہری طور تے دنیا تے ظہور ہویا, ہر کوئی خوش ہویا. قصیدے لکھے گئے, ربائیاں لکھیاں گئیں, فضائل بیان ہوئے. دسنا چاہنا عرشی خوش ہوئے, فرشی خوش ہوئے. دسنا چاہنا مدینے چ کون خوش ہویا, کون خوش ہویا. نیاز حسین جڑے ہستے پے ہو, ہستے رہو تو جو میرے حال کرے سو تہاڈی زندگی دا راز ہوے. خوش بو اج سہارا دی اولاد دے, جیو بانے والے جیو, تہاڈی زندگی دراز ہوئے. میں بسم اللہ کروں میں بسم اللہ کرا. جھکی قدمت شرم و حیا, جگتے عباس آ گئے, جگتے عباس آ گئے, جگتے عباس آ گئے. سرکار دی آمد ہوئی. امام حسین علیہ السلام, مینو لگتا ہے انہیں سن دے تو چنگا پائے ہو, لیکن میرا جشن جڑا کڑیاں دی نظر آتا پیا. میں بسم اللہ کرا, کڑیاں تے ٹافیاں دی نظر آتا پیا. تہاڈی زندگی دا راز ہوئے, ہمیشہ وستے رہو, جشن نصیب ہوئے. سرکار دی آمد ہوئی ظاہری طور تے دنیا تے. امام حسین علیہ السلام برا دے پنگے دے نزدیک ہے. عباس نو ہتھا تے چایا, امام نے برا نو ہتھا تے چا کے نیاز حسین جڑی گل کیتی, جدا غازی نو ویکھیا حسین, حسین آکھے ویر تو وارے در نے,
ਦਰੈਨ ਮੇਰਾ ਹੌਸਲਾ ਵੀ ਵੱਧ ਗਿਆ, ਜਗਦੇ ਅਬਾਸ ਆ ਗਏ ਬੁਲੰਦ ਕੀਤੇ ਬਿਰਾਵਾਂ ਦੇ ਡਿੱਠਾ ਮੇਰੀ ਸੈਨ ਗੱਲ ਕਿਹੜੀ ਕੀਤੀ ਹੈ, ਰਹਿਣ ਜੋੜੀਏ ਸਲਾਮਤ ਨਾ ਭਾਇਆ ਤੁਹਾਡੀ ਮੁਹੱਬਤ ਹੈ, ਤੁਹਾਡੀ ਸ਼ਫਕਤ ਹੈ, ਬਹੁਤ ਸ਼ੁਕਰੀਆ। ਫਨਾ ਕੋ ਦਸ਼ਤੇ ਬਕਾ ਮੇ ਉਤਾਰ ਦਿੱਤਾ ਹੈ, ਔਰ ਯੇ ਬੇਕਸੋਂ ਕਾ ਮੁਕੱਦਰ ਸੰਵਾਰ ਦਿੱਤਾ ਹੈ, ਔਰ ਤਲਾਸ਼ ਆਪ ਮੇ ਪਿਆਸੇ ਤੋਂ ਮਰਤੇ ਦੇਖੇ ਹੈ, ਹੁਸੈਨ ਪਿਆਸ ਸੇ ਪਾਣੀ ਕੋ ਮਾਰ ਦਿੱਤਾ ਹੈ। ਤੁਹਾਡੀ ਜ਼ਿੰਦਗੀ ਦਰਾਜ਼ ਹੋਵੇ, ਸਾਰੇ ਬੋਲ ਪਏ ਹੋ, ਕਾਨੋਂ ਮੇ ਮੁਸਤਫਾ ਕੀ ਸਦਾ ਗੋਲਤਾ ਵੀ ਹੈ, ਔਰ ਇਸਰਾਰ ਕਿਬਰੀਆ ਕੀ ਗਿਰਾ ਖੋਲਤਾ ਵੀ ਹੈ, ਔਰ ਜੇ ਮੌਜਾ ਹੈ ਸਿਰਫ ਮੁਹੰਮਦ ਕੇ ਲਾਲ ਕਾ, ਵਰਨਾ ਕਿਸੇ ਖਬਰ ਥੀ ਕੇ ਸਰ ਬੋਲਤਾ ਵੀ ਹੈ। ਕਿਆ ਬਾਤ ਹੈ ਮੋਹਣੇ ਵਾਲੇ ਤੁਹਾਡੀ, ਮੈਂ ਬਿਸਮਿਲਾ ਕਰਾਂ, ਇੱਕ ਸਲਵਾਦ ਬੜਾ ਉੱਚਿਆ ਵਾਂਗ ਤੁਹਾਡਾ ਕਾਬੂ ਹੋ ਕੇ। ਸੋ ਜੀ ਮੇਰੇ ਨਾਲ ਇਹ ਦੋ ਹੀ ਹਨ, ਤੇ ਮੇਰਾ ਐਲਾਨ ਹੁੰਦਾ ਰਿਹਾ ਜੀ ਸਰਗੋਤੇ ਦਾ। ਮੈਂ ਦੱਸ ਦੇਵਾਂ, ਮੈਂ ਸਰਗੋਤੇ ਦਾ ਨਹੀਂ ਹਾਂ, ਮੇਰਾ ਘਰ ਹੈ ਸ਼ੇਖ ਹਨ, ਤੇ ਬੁਹਾਣੇ ਤੇ ਸ਼ੇਖ ਨੂੰ ਉੱਕਾ ਪਦ ਹੈ ਕੋਈ, ਠੀਕ ਹੈ ਜੀ, ਐਸਰੇ ਵਿੱਚ ਪੁੱਲ ਹੈ, ਬਾਕੀ ਸਫ਼ਰ ਹੈ ਹੀ ਕੋਈ ਨਾ, ਤੇ ਘਰ ਦਾ ਹਾਂ, ਜੇ ਕੋਈ ਨੀਮ ਊਚ ਹੋ ਹੀ ਜਾਵੇ ਤਾਂ ਜਾਣ ਦੀ ਕਰਿਆ, ਬਾਕੀ ਮੈਂ ਆਪਣੀ ਪੂਰੀ ਕੋਸ਼ਿਸ਼ ਕਰ ਸਾਂ, ਬੱਚੇ ਸਨ ਤੁਹਾਨੂੰ ਫਿੱਟ ਕਰਕੇ ਸੁਣਾਵਾਂ, ਸੁਣਾਵਾਂ ਜੀ ਕਸੀਦਾ। ਏ ਯਾ ਹੁਸੈਨ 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 ਚਾਹੀ ਲਿਖਾਂ ਕਿਹੜਾ ਮੌਜੂ ਜਾਂ ਸੋਚਾਹੀ ਲਿਖਾਂ ਕਿਹੜਾ ਮੌਜੂ ਤੇ ਸਾਰੇ ਉਨਵਾਲ ਬੋਲ ਪੈ ਯਾ ਹੁਸੈਨ ਸਲਾਮ ਹੈ ਤੁਹਾਨੂੰ ਸਲਾਮ ਹੈ ਹੱਥਾਂ ਦੀ ਖੈਰ ਹੋਵੇ ਸ਼ਹਿਰ ਦਾ ਖਿਆਲ ਸੈਨ ਯਾ ਹੁਸੈਨ ਯਾ ਹੁਸੈਨ ਯਾ ਹੁਸੈਨ ਯਾ
ਸੋਚਿਆ ਹੈ ਤੇ ਲਿਖਾਂ ਕਿਹੜਾ ਮੌਜੂ ਅਜਾ ਸੋਚਿਆ ਹੈ ਲਿਖਾਂ ਕਿਹੜਾ ਮੌਜੂ ਤੇ ਸਾਰੇ ਉਹਨੇ ਵਾਲ ਬੋਲ ਪੈ ਸ਼ਾਹ ਹੁਸੈਨ ਪਸੰਦ ਆਇਆ ਤੁਹਾਡੀ ਜਿੰਨੀ ਕਿਦਾਂ ਲਾ ਲਵੇ ਉਸਤਾਦ ਤੇ ਮੇਰਾ ਢੇਰ ਸਾਰਾ ਸਲਾਮ ਦੁਆ ਹੈ ਤੇ ਮੈਂ ਸਮਝਦਾ ਤੁਹਾਨੂੰ ਤੁਸੀਂ ਕਿਉਂ ਉੱਚਾ ਨਾਰਾ ਮਰਿੰਦੇ ਹੋ ਮੈਂ ਵੀ ਉੱਚਾ ਪੜ ਤੁਹਾਡੀ ਜਿੰਨੀ ਕਿਦਾਂ ਲਾ ਲਵੇ ਇਹ ਛਿੜੇ ਦਿਨ ਜਾਣ ਕੇ ਮੈਂ ਬਿਸਮਿਲ੍ਲਾ ਕਰਾਂ ਮੇਰੀ ਮਜਾ ਲੈ ਅੱਜਾ ਸੋਚਿਆ ਹੀ ਲਿਖਾਂ ਕਿਹੜਾ ਮੌਜੂ ਤੇ ਸਾਰੇ ਉਨਵਾਨ ਬੋਲ ਪਏ ਤੁਹਾਡੀ ਜ਼ਿੰਦਗੀ ਦਾ ਰਾਜ਼ ਹੋਵੇ ਮੇਰਾ ਵੱਡਾ ਬਿਰਾ ਤੇ ਇੰਨੇ ਸਮਝੋ ਸੱਕਾ ਬਿਰਾ ਆ ਗਿਆ ਤੇ ਮੌਲਾ ਦਾ ਏਡਾ ਵੱਡਾ ਮਦਾ ਖਾਨ ਹੈ ਮਾਲਿਕ ਇਸ ਤੋਂ ਜ਼ਿਆਦਾ ਬਖਤ ਦੇ ਮਾਲਿਕ ਬੱਚਿਆਂ ਦੀ ਜ਼ਿੰਦਗੀ ਦਾ ਰਾਜ਼ ਫਰਮਾਵੇ ਅਸੀਂ ਤਾਂ ਇਹਨਾਂ ਦੇ ਸਾਹਮਣੇ ਅੱਟ 'ਚ ਲੂਣ ਹੀ ਨਹੀਂ ਸੀ ਜਿਹੜੀ ਸੱਚੀ ਗੱਲ ਹੈ ਜੀ ਬਾਕੀ ਮਿੰਬਰ ਏ ਹਰ ਦਾ ਆਪਣਾ ਆਪਣਾ ਅੰਦਾਜ਼ ਹੈ ਮੈਂ ਬਿਸਮਿਲ੍ਲਾ ਕਰਾਂ ਸਾਰੇ ਉਨਵਾਨ ਬੋਲ ਪਏ ਤਵਜੋ ਹੈ ਨਾ ਅਜ ਹੁਸੈਨ ਸ਼ਾਇਰ ਦਾ ਖਿਆਲ ਸੁਣਨਾ ਮਾਤਮੀ ਦਾ ਅਜ਼ਾਦਾਰ ਦਾ ਇੰਤਕਾਲ ਹੋਇਆ ਕਬਰ 'ਚ ਗਿਆ ਫਰਿਸ਼ਤੇ ਸਵਾਲ ਕੀਤੇ ਬੰਦਾ ਕਿਸ ਦਾ ਅੱਲਾ ਦਾ ਉਮਤ ਕੇ ਦੀ ਨਬੀ ਦੀ ਜਦੋਂ ਇਮਾਮ ਦੀ ਵਾਰੀ ਆਈ ਉਸ ਬੰਦੇ ਜਵਾਬ ਕਿਹੜਾ ਦਿੱਤਾ ਨਿਆਜ਼ ਹੁਸੈਨ ਤਵਜੋ ਕਰੇ ਸੋ ਯਾ ਹੁਸੈਨ ਯਾ ਹੁਸੈਨ ਯਾ ਹੁਸੈਨ ਯਾ ਹੁਸੈਨ ਤੁਹਾਡੀ ਜ਼ਿੰਦਗੀ ਦਾ ਰਾਜ਼ ਹੋਵੇ ਇਸ ਕਸੀਦੇ ਦੇ ਮੈਂ ਦੋ ਸ਼ੇਰ ਹੋਰ ਪੜਸਾਂ ਭਾਵੇਂ ਪੜ ਕੇ ਲੈ ਗਈ ਸਾਂ ਤੁਹਾਡੀ ਜ਼ਿੰਦਗੀ ਦਾ ਰਾਜ਼ ਹੋਵੇ ਤਵਜੋ ਮੇਰੇ ਕਰ ਸੋ ਯਾ ਹੁਸੈਨ ਯਾ ਹੁਸੈਨ ਯਾ ਹੁਸੈਨ ਯਾ ਹੁਸੈਨ
جتھے غازی دا نشانے سارے او مکان بول پے یا حسین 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 ایک شیر رہ گیا ایک شیر رہ گیا تے ہن وعدہ کردا پیاں بلیندے تسی سارے بیٹھے جیڑا بندہ گھروں نیت کر کے آیا ہے ارے ذاکر نال نہیں بولنا نہیں بولنا نہیں بولنا او زمین نال ویلڈو کے بوے یا حسین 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 اچھا توجہ کرے سنیا تو اسے آخری شعر ہے بس میں گیا سندھی جڑے ہیں نو پنجابی نہیں بول سکدے پنجابی سندھی نہیں بول سکدے بولی دا فرق ہے ٹھیک ہے جی میں یہ دسنا چاہنا ایک کیڑی جگہ تے سارے ہی کو زبان بولتے جڑے ہن ماتمی بیٹھے ہو خصوصاً ماتمی توجہ کرے سو یا حسین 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 بولی جان دے نہیں بولی جان دے نہیں ایک نیڑے ہی کو جیسا